पहले मैं शुरू करता हूँ, फोटो करा लो पहले। ऑक्सीजन कॉन्सेंट्रेटर मैं ते हरसिमरत जी अपने कोलों, असी बठिंडे शहर वास्ते पांच मैं दो दिन पहले भेजे सी 10 वोट ऑक्सीजन कॉन्सेंट्रेटर वोट करके आज जिहड़ा असी इत्थे एक ऑक्सीजन सेवा सेंटर खोल दिता है यू जी के कमांड थले। जिस व्यक्ति नूं परिवार नूं ऑक्सीजन की लोड़ है घरे जाके उन्होंने ला के आएंगे तो उन्होंने टॉप से ला के जो ठीक हो गए तो वापस अभी लैके आवेंगे फिर ठीक हो जाए। सो एम क्योंकि अब बिगेस्ट सब तो वही समस्या हैगी ऑक्सीजन की जाना जा रही है। पंजाब सब तो वह जाना हिंदुस्तान के रेशो देखिए पूरे हिंदुस्तान च 1% रेशो है अपनी 2.5% है। 12,000 जाना चलेंगियाँ ज़्यादा तो ज़्यादा जाना ऑक्सीजन करके चलेंगियाँ। तो इस करके असी कोशिश कर रहे हैं कि ऑक्सीजन का प्रबंध किया जाए। तो आ सेंटर असी 15 मशीन का इतने खोल दिता है। बशरूप में क्या होर भी मशीन लाने पर अभी होर भी असी ऑर्डर दिता है मशीन वास्तव कर दिता है क्योंकि बाहरों आनी है जो आ गई होर असी ला देंगे इतने एक अभी एम्स बात कर लेंगे। पंजाब विच हालात हो गई है ऑक्सीजन करके वेंटिलेटर के आदि जाना जान जिहड़ा देहात पिंडां इलाका है। मैं टेलीफोन राही पता किया पिंडां दे पिंड कोविड विच फस गए हैं, टेस्टिंग नहीं हो रही। जिहड़ी वड्डी गल है टेस्टिंग नहीं हो रही, वो बेचारे लोग पिंडां दे लोकां नूं दवाइयां भी नहीं पहुँच रही, मेडिकल फैसिलिटी भी नहीं बन रही ते उन्हां दीआं जानां जा रहीआं। अज लोड़ है सरकार नूं इमीजिएटली सीरियसली आ समस्या नूं कंट्रोल च अपने कंट्रोल च करनी। जय जय कंट्रोल तो बाहर लग रही है मैनूं, इत्थे प्लैन ही है नहीं। मैं SMO नाल हर डिस्ट्रिक्ट दे सिविल सर्जन नाल मैं गल करदा पता करवाउणा कि हालात की है। ਤੁਸੀਂ ਹਲਾਨ ਦੇਖੋ ਆਪਣੇ ਕਾਗਜ਼ 'ਚ ਲਿਖਿਆ ਹੁੰਦਾ ਕਿ ਵੈਂਟੀਲੇਟਰ ਹੈਗਾ ਪਰ ਇਕੱਲਾ ਵੈਂਟੀਲੇਟਰ ਦੀ ਮਸ਼ੀਨ ਪਈ ਹੈ ਚਲਾਉਣ ਵਾਲਾ ਕੋਈ ਨਹੀਂ। ਫਾਜ਼ਿਲਕਾ ਵਿੱਚ ਜਿਹੜੇ ਵੈਂਟੀਲੇਟਰ ਸੀ ਚੱਕ ਕੇ ਕਿਤੇ ਹੋਰ ਲੁਧਿਆਣੇ ਭੇਜ ਦਿੱਤੇ, ਜਿਹੜੇ ਮੈਂ ਵੈਂਟੀਲੇਟਰ ਦਿੱਤੇ ਸੀ ਆਪਣੇ ਕੋਲੋਂ ਉਹ ਵੀ ਉਹਨਾਂ ਨੇ ਬਾਹਰ ਭੇਜ ਦਿੱਤੇ। ਅੱਜ ਜਿਹੜੇ ਲੈਵਲ 2 ਵਾਸਤੇ ਆਕਸੀਜਨ ਦੀ ਲੋੜ ਹੈ, ਆਕਸੀਜਨ जे ना प्रबंध किया गया एकदम ही हुंदा की है जो ऑक्सीजन लैवल 94 तो थले जाता है उदों खतरे की घड़ी शुरू हो जाती है। जो 85 तो थले चले जाए जे बंद वो इंसान ऑक्सीजन ना मिले उन्हों तो इमीजिएटली थले डेके डेथ। अज सब तो वड्डा जोर पिछले 10 दिन का लग्या है आई बेनती करने वास्ते कि जी ऑक्सो आ जी ऑक्सीजन मशीन बनाने वाली जी मैं तुम अज दिखाई हैं घट तो घट 5-7,000-10,000 मशीन आ इमीजिएटली बाहरों इंपोर्ट कर लैन हर ब्लॉक के विच। मैं क्या मशीन पहुँच जान अपने पंजाबी अपने बचा सकेंगे। कल ठिकरी पैरा दे दियो नाके ला लो उहदे नाल कोई फर्क नहीं पैना।
ਲੋਕਾਂ ਨੂੰ ਜਾਨਾਂ ਬਚਾਉਣ ਵਾਸਤੇ ਜੋ ਲੋੜ ਨੂੰ ਉਹਦੀ ਲੋੜ ਹੈ। ਹੁਣ ਮੈਂ ਆਪਣੇ ਕੋਲੋਂ ਕਰ ਸਕਦਾ, ਸਰਕਾਰ ਤਾਂ ਬਹੁਤ ਵੱਡੇ ਲੈਵਲ 'ਤੇ ਕਰ ਸਕਦੀ ਹੈ। ਹੁਣ ਅੱਜ ਅਸੀਂ ਬਠਿੰਡੇ ਵਾਸਤੇ ਇੱਕ ਆਕਸੀਜਨ ਸੇਵਾ ਸੈਂਟਰ ਖੋਲ੍ਹ ਦਿੱਤਾ ਬਠਿੰਡੇ। ਅੱਜ ਇੱਥੇ ਅੱਜ 15 ਮਸ਼ੀਨਾਂ ਮੈਂ ਇੱਥੇ ਦੇ ਦਿੱਤੀਆਂ ਆਪਣੇ ਕੋਲੋਂ, ਮੈਂ ਅਤੇ ਹਰਸਿਮਰਤ ਨੇ ਆਪਣੇ ਕੋਲੋਂ। ਅਤੇ ਆਹ ਮਸ਼ੀਨਾਂ ਮੈਂ ਸਰੂਪ ਜੀ ਨੂੰ ਜਿੱਥੇ ਕਿਸੇ ਵੀ ਘਰ 'ਚ ਆਕਸੀਜਨ ਦੀ ਸਮੱਸਿਆ ਹੈ, ਘਰੇ ਬੰਦੇ ਘਰੇ ਬੈਠੇ ਆਕਸੀਜਨ ਦੀ ਲੋੜ ਹੈ, ਸਾਨੂੰ ਨੰਬਰ ਦੇ ਦਿੱਤਾ ਸਰੂਪ ਜੀ ਨੇ, ਉਸ ਨੰਬਰ 'ਤੇ ਟੈਲੀਫੋਨ ਕਰੋ ਅਤੇ ਉਸੇ ਘੰਟੇ ਦੇ ਅੰਦਰ ਮਸ਼ੀਨ ਉਹਨਾਂ ਦੇ ਘਰੇ ਜਾ ਕੇ ਲੱਗ ਜੂਗੀ ਅਤੇ ਉਹਨਾਂ ਨੂੰ ਆਕਸੀਜਨ ਮਿਲਣੀ ਘਰੇ ਮਿਲਣੀ ਸ਼ੁਰੂ ਹੋ ਜੂਗੀ। ਹਰਸਿਮਰਤ ਜੀ ਨੇ ਅਤੇ ਮੈਂ ਅਸੀਂ ਹਫ਼ਤਾ ਚਾਰ ਦਿਨ ਪਹਿਲੇ 50 ਇਹੋ ਜਿਹੀਆਂ ਮਸ਼ੀਨਾਂ ਏਮਸ ਨੂੰ ਅਸੀਂ ਦਿੱਤੀਆਂ, ਕਿਉਂਕਿ ਏਮਸ ਕੋਲ ਬਿਸਤਰੇ ਸੀ, ਆਕਸੀਜਨ ਦਾ ਇੰਤਜ਼ਾਮ ਨਹੀਂ ਸੀ, 50 ਮਸ਼ੀਨਾਂ। ਸੋ ਉੱਥੇ 50 ਬੈੱਡ ਹੁਣ ਏਮਸ ਵਿੱਚ ਵੀ ਤਿਆਰ ਹੋ ਗਏ ਹੈ, ਜੇ ਕਿਸੇ ਨੂੰ ਕੋਈ ਲੋੜ ਹੈ ਉੱਥੇ ਜਾ ਸਕਣ। ਆਪਣੇ ਤਖ਼ਤ ਸ਼੍ਰੀ ਤਲਵੰਡੀ ਸਾਹਿਬੋ ਤਕਰੀਬਨ 35 ਮਸ਼ੀਨਾਂ ਪਹੁੰਚ ਗਈਆਂ ਆਕਸੀਜਨ ਦੀਆਂ, ਹਰ ਰੋਜ਼ 30-35 ਮਜ਼ੀਦ ਮਰੀਜ਼ ਉੱਥੇ ਦਾਖਲ ਹੁੰਦੇ ਆ, ਅਤੇ ਉੱਥੇ ਵਧੀਆ ਇੰਤਜ਼ਾਮ ਹੈ, ਲੁਧਿਆਣੇ ਵੀ ਇੰਤਜ਼ਾਮ ਹੈ। ਸੋ ਜਿਹੜਾ ਮੈਂ ਅੱਜ ਜਿਹੜੀ ਬੇਨਤੀ ਕਰਨ ਇਸ ਲਈ ਆਇਆ ਕਿ ਪੰਜਾਬ ਸਰਕਾਰ ਨੂੰ ਦੇਖਣਾ, ਮੁੱਖ ਮੰਤਰੀ ਜੀ ਨੂੰ ਦੇਖਣਾ ਚਾਹੀਦਾ ਹੈ ਲੋੜ ਕੀ ਹੈ। ਅੱਜ ਪੰਜਾਬ ਵਿੱਚ ਲੋੜ ਹੈ ਆਕਸੀਜਨ ਦੀ, ਲੋੜ ਹੈ ਦਵਾਈਆਂ ਦੀ, ਲੋੜ ਹੈ ਇੰਜੈਕਸ਼ਨਸ ਦੀ, ਲੋੜ ਹੈ ਆਪਣਾ ਪਿੰਡਾਂ ਵਿੱਚ ਇਨਫਰਾਸਟ੍ਰਕਚਰ ਹੋ ਕੀ ਰਿਹਾ। ਪਿੰਡਾਂ ਦੇ ਪਿੰਡ ਮੈਂ ਦੇਖਿਆ, ਭੁੰਦੜ ਪਿੰਡ ਹੈ, ਪੂਰਾ ਪਿੰਡ ਹੁਣ ਕੋਵਿਡ ਦੇ ਥੱਲੇ ਆ ਗਿਆ। ਪਿੰਡ ਵਾਲੇ ਡਰਦੇ ਹੈ, ਵਿਚਾਰੇ ਨਿਕਲਦੇ ਨਹੀਂ। ਆਪਾਂ ਨੂੰ ਆਹ ਜਿਹੜੇ 200-250 ਬਲੋਕ ਆਪਣੇ ਪੰਜਾਬ 'ਚ ਹੈ, ਇਮੀਜੀਏਟਲੀ ਜੇ ਮੁੱਖ ਮੰਤਰੀ ਚਾਹੇ ਇੱਕ ਹਫ਼ਤੇ ਦੇ ਅੰਦਰ 250 ਬਲੋਕਾਂ ਵਿੱਚ 25 ਬੈੱਡ ਦਾ ਕੋਵਿਡ ਸੈਂਟਰ ਖੁੱਲ੍ਹ ਸਕਦਾ ਹੈ ਇੱਕ ਹਫ਼ਤੇ ਦੇ ਅੰਦਰ। ਤੁਸੀਂ ਆ ਮਸ਼ੀਨਾਂ ਲਾ ਕੇ ਆਕਸੀਜਨ ਅਤੇ ਸਾਰਾ ਪ੍ਰਬੰਧ ਕਰ ਸਕਦੇ ਹੋ। ਸੋ ਮੈਂ ਮੁੱਖ ਮੰਤਰੀ ਜੀ ਬੇਨਤੀ ਕਰਨਾ ਚਾਹੁੰਦਾ, ਟਿੱਕਰੀ ਕਿਹੜਾ ਲਾ ਦਿਓ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਫਰਕ ਤਾਂ ਪਊਗਾ ਜੇ ਆਪਾਂ ਉਹਨਾਂ ਨੂੰ ਅਸਲੀ ਚੀਜ਼ ਪਜਾਵਾਂਗੇ। ਕੋਈ ਸਵਾਲ? ਹਾਂਜੀ, ਬੇਸਿਕਲੀ ਕੀ ਹੈ, ਸਰਕਾਰ ਅੱਖਾਂ ਮੀਚੀ ਬੈਠੀ ਹੈ। ਜਦੋਂ ਤੱਕ ਜਿਹੜਾ ਸਰਕਾਰ ਦਾ ਮੁਖੀ ਹਰ ਮਿੰਟ ਮਿੰਟ ਦੀ ਖਬਰ ਨਾ ਲਏ ਪੰਜਾਬ 'ਚ ਕੀ ਹੋ ਰਿਹਾ, ਉਦ ਤੱਕ ਨਹੀਂ ਚੱਲ ਸਕਦਾ ਕੰਮ। ਹਲੇ ਤਾਂ ਬਹੁਤ ਵੱਡਾ ਹੋਰ ਨੁਕਸਾਨ ਹੋ ਜੂਗਾ, ਮੈਂ ਮੁੱਖ ਮੰਤਰੀ ਨੂੰ ਅੱਜ ਵੀ ਮੈਂ ਕਹਿਣਾ ਚਾਹੁੰਦਾ, ਬਹੁਤ ਵੱਡਾ ਨੁਕਸਾਨ ਹੋ ਜੂਗਾ ਜੇ ਤੁਸੀਂ ਜਿਵੇਂ ਤੁਸੀਂ ਅਫਸਰਾਂ 'ਤੇ ਛੱਡਿਆ। ਜਿਹਨੂੰ ਵੀ ਅਫਸਰ ਨੂੰ ਮੈਂ ਟੈਲੀਫੋਨ ਕੀਤਾ, ਉਹ ਜੀ ਸਾਡੇ ਕੋਲ ਤਾਂ ਆਹੀ ਚੀਜ਼ ਹੈ, ਹੋਰ ਸਾਡੇ ਕੋਲ ਕੋਈ ਇੰਤਜ਼ਾਮ ਨਹੀਂ ਹੈ। ਇੱਕ ਆਪਣੀ ਜਿਹੜੀ ਅਪੀਲ ਹੋਣੀ ਚਾਹੀਦੀ ਹੈ ਸਰਕਾਰ ਤਰਫੋਂ, ਲਾਰਜ ਸਕੇਲ 'ਤੇ ਟੀਵੀ 'ਤੇ ਅਪੀਲ ਹੋਣੀ ਚਾਹੀਦੀ ਹੈ ਸਾਰੇ ਲੋਕਾਂ ਨੂੰ। ਜਦੋਂ ਵੀ ਤੁਹਾਨੂੰ ਬੁਖਾਰ ਚੜ੍ਹੇ ਜਾਂ ਕੋਈ ਕੋਵਿਡ ਦਾ ਸਿਮਟਮ ਹੋਏ, ਇੱਕਦਮ ਚੰਗੇ ਡਾਕਟਰ ਕੋਲ ਐਡਵਾਈਸ ਲਓ। ਜਿਹੜੀਆਂ ਮੌਤਾਂ ਹੋ ਰਹੀਆਂ, ਕਿਉਂਕਿ ਆਪਾਂ ਘਰੇ ਬਹਿ ਕੇ ਆਪਣੇ ਆਪ ਹੀ ਇਲਾਜ ਕਰਨਾ ਸ਼ੁਰੂ ਕਰ ਦਿੰਦੇ ਹੋ, ਜਦੋਂ ਆਕਸੀਜਨ ਘੱਟ ਜਾਂਦੀ ਹੈ ਫਿਰ ਉਹਦੇ ਬਾਅਦ ਆਪਾਂ ਭੱਜਦੇ ਹਾਂ, ਲਾਸਟ ਸਟੇਜ 'ਤੇ ਭੱਜਦੇ ਹਾਂ ਅਤੇ ਮੌਤਾਂ ਹੋ ਰਹੀਆਂ। ਦੂਜੀ ਗੱਲ ਮੈਂ ਅਪੀਲ ਕਰਨਾ ਚਾਹੁੰਦਾ ਸਾਰੇ ਪੰਜਾਬੀਆਂ ਨੂੰ, ਆਹ ਜਿਹੜੇ ਵੈਕਸੀਨੇਸ਼ਨ ਹੈ, ਜਿਹੜੇ ਇੰਜੈਕਸ਼ਨ ਵੈਕਸੀਨੇਸ਼ਨ ਕੋਵਿਡ ਨੂੰ ਠੀਕ ਕਰਨ ਵਾਲੇ ਹੈ, ਲੋਕਾਂ ਦੇ ਮਨ 'ਚ ਇੱਕ ਵਹਿਮ ਪੈ ਗਿਆ ਕਿ ਆਹ ਇੰਜੈਕਸ਼ਨ ਨਾਲ ਪਤਾ ਨਹੀਂ ਕੀ ਨੁਕਸਾਨ ਹੋ ਜੂਗਾ। ਆਪਣੇ ਲੋਕ, ਖਾਸ ਕਰਕੇ ਪਿੰਡਾਂ ਵਿੱਚ ਲੋਕ ਇੰਜੈਕਸ਼ਨ ਨਹੀਂ ਲਾ ਰਹੇ। ਮੈਂ ਬੇਨਤੀ ਕਰਨਾ, ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਸਾਰੇ ਪੰਜਾਬੀਆਂ ਨੂੰ, ਜੇ ਆਪਾਂ ਪੰਜਾਬ ਨੂੰ ਬਚਾਉਣਾ, ਦੇਸ਼ ਨੂੰ ਬਚਾਉਣਾ, ਸਾਰਿਆਂ ਨੂੰ ਬੇਨਤੀ ਹੈ ਇਹ ਇੰਜੈਕਸ਼ਨ ਨਾਲ ਕੁਛ ਨਹੀਂ ਹੋਣਾ, ਇਸ ਇੰਜੈਕਸ਼ਨ ਦਾ ਫਾਇਦਾ ਹੀ ਹੋਣਾ, ਨੁਕਸਾਨ ਨਹੀਂ ਹੋ ਸਕਦਾ, ਫਾਇਦਾ ਹੀ ਹੋਣਾ। ਦੁਨੀਆ ਵਿੱਚ ਲੋਕਾਂ ਨੇ ਇੰਜੈਕਸ਼ਨ ਲਾ ਲਏ, ਅੱਜ ਅਮਰੀਕਾ ਜਿੱਥੇ ਇੰਨੀਆਂ ਮੌਤਾਂ ਹੋਈਆਂ ਸੀ, ਅੱਜ ਉੱਥੇ ਕੋਵਿਡ ਦੀ ਬਿਮਾਰੀ ਖਤਮ ਹੋ ਰਹੀ ਹੈ, ਇਜ਼ਰਾਈਲ 'ਚ ਤਾਂ ਬਿਲਕੁਲ ਖਤਮ ਹੋਈ। ਕਿਉਂ? ਕਿਉਂਕਿ ਉੱਥੇ ਇੰਜੈਕਸ਼ਨ ਲੱਗ ਗਏ ਹੈ। ਸੋ ਮੈਂ ਸਾਰੇ ਪੰਜਾਬੀ ਨੂੰ ਬੇਨਤੀ ਕਰਦਾ ਕਿ ਹੱਥ ਜੋੜ ਕੇ ਤੁਸੀਂ ਇੰਜੈਕਸ਼ਨ ਜਲਦੀ ਤੋਂ ਜਲਦੀ ਲਵਾ ਲਓ। ਅਤੇ ਦੂਜੀ ਗੱਲ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਸਰਕਾਰ ਨੂੰ ਬੇਨਤੀ ਕਰਦਾ, ਇੰਜੈਕਸ਼ਨ ਦਾ ਪ੍ਰਬੰਧ ਕਰੋ। ਇੱਕ ਜਿਹੜਾ ਮੈਂ ਮੁੱਖ ਮੰਤਰੀ ਜੀ ਦੀ ਸਟੇਟਮੈਂਟ, ਸਰਕਾਰ ਦੀ ਸਟੇਟਮੈਂਟ ਕੀਤੀ ਸੀ, ਅਸੀਂ ਕੋਵੈਕਸੀਨ ਇੱਕ ਦੁਨੀਆ ਦੀ ਆਰਗਨਾਈਜੇਸ਼ਨ ਹੈ, ਉਹਨੇ ਉੱਥੇ ਅਸੀਂ ਅਪਲਾਈ ਕਰ ਰਹੇ ਹਾਂ। ਮੁੱਖ ਮੰਤਰੀ ਜੀ,
ਤੁਸੀਂ ਤੁਹਾਨੂੰ ਪਤਾ ਹੈ ਜਾਂ ਤੁਹਾਡੇ ਅਫਸਰ ਤੁਹਾਨੂੰ ਗਲਤ ਗਾਈਡ ਕਰ ਰਹੇ ਹੈ, ਕੋਵੈਕਸੀਨ ਜਿਹੜੀ ਔਰਗਨਾਈਜੇਸ਼ਨ ਆਪਣੇ ਵਰਲਡ ਹੈਲਥ ਔਰਗਨਾਈਜੇਸ਼ਨ ਬਣਾਈ ਹੈ, ਉੱਥੇ ਇਕੱਲੇ ਸੂਬੇ ਦੀ ਸਰਕਾਰਾਂ ਨਹੀਂ ਉੱਥੇ ਅਪਲਾਈ ਕਰ ਸਕਦੀਆਂ, ਉੱਥੇ ਇਕੱਲੇ ਦੇਸ਼ ਅਪਲਾਈ ਕਰ ਸਕਦੇ ਹੈ। ਤਾਂ ਐਡੀ ਕੀਮਤੀ ਟਾਈਮ ਤੁਸੀਂ ਨਾ ਬਰਬਾਦ ਕਰੋ, ਤੁਸੀਂ ਇੰਟਰਨੈਸ਼ਨਲ ਕਢਾਓ, ਓਪਨ ਕੰਪਨੀ ਦਾ ਟੈਂਡਰ ਕਢਾਓ, ਜਿੱਥੇ ਕਈ ਸਟੇਟਾਂ ਨੇ ਕਰ ਵੀ ਦਿੱਤਾ। ਆਪਾਂ ਹਾਲੇ ਬਹੁਤ ਪਿੱਛੇ ਹੈ, ਆਪਣਾ ਪੰਜਾਬ ਪਿੱਛੇ ਹੈ, ਕਈ ਸਟੇਟਾਂ ਨੇ ਟੈਂਡਰ ਵੀ ਕਰ ਲਏ, ਉਹਨਾਂ ਦੀ ਸਪਲਾਈ ਵੀ ਆਉਣੀ ਸ਼ੁਰੂ ਹੋ ਜਾਣੀ ਹੈ। ਆਪਾਂ ਇੱਥੇ ਦੇਖਦੇ ਰਹਾਂਗੇ। ਇਸ ਕਰਕੇ ਇਮੀਡੀਏਟਲੀ ਇੰਟਰਨੈਸ਼ਨਲ ਟੈਂਡਰ ਕਰਕੇ ਹਿੰਦੁਸਤਾਨ ਦੀਆਂ ਜਿੰਨੀਆਂ ਕੰਪਨੀਆਂ, ਡਾਕਟਰ ਰੈਡੀ ਜਿਹਨੀ ਸਪੂਟਨਿਕ ਰਸ਼ੀਅਨ ਜਿਹੜੀ ਹੈਗੀ ਸਪੂਤਨਿਕ ਜਿਹੜੀ ਰਸ਼ੀਅਨ ਵੈਕਸੀਨ ਹੈ, ਮੈਂ ਡਾਕਟਰ ਰੈਡੀ ਲੈਬ ਨਾਲ 2 ਦਿਨ ਪਹਿਲੇ ਗੱਲ ਕੀਤੀ ਅਤੇ ਮੈਂ ਉਹਨੂੰ ਬੇਨਤੀ ਕੀਤੀ ਕਿ SGPC ਆ ਜ਼ਿੰਮੇਵਾਰੀ ਲੈਣ ਨੂੰ ਤਿਆਰ ਹੈ, ਅਤੇ ਉਹਨਾਂ ਨੇ ਮੈਨੂੰ ਸ਼ੋਰ ਕੀਤਾ ਕਿ 50,000 ਇੰਜੈਕਸ਼ਨ ਅਸੀਂ SGPC ਨੂੰ ਵੀ ਜਲਦੀ ਭੇਜਾਂਗੇ। ਜੇ SGPC ਜਾਂ ਮੈਂ ਟੈਲੀਫੋਨ ਕਰਕੇ ਅਰੇਂਜ ਕਰ ਸਕਦੇ ਹਾਂ, ਸਰਕਾਰ ਤਾਂ ਬਹੁਤ ਵੱਡੀ ਚੀਜ਼ ਹੈ, ਮੁੱਖ ਮੰਤਰੀ ਜੇ ਚਾਹੇ ਸਾਰਾ ਕੁਛ ਲਾ ਸਕਦੇ ਹੈ। ਪਰ ਮੈਂ ਬੇਨਤੀ ਕਰਾਂ, ਘਰੋਂ ਨਿਕਲੋ। ਨਾਲੇ ਮੁੱਖ ਮੰਤਰੀ ਸਾਹਿਬ, ਤੁਹਾਨੂੰ ਤਾਂ ਹੁਣ ਡਰ ਨਹੀਂ ਹੋਣਾ ਚਾਹੀਦਾ, ਤੁਹਾਡੇ ਤਾਂ ਦੋਨੋਂ ਇੰਜੈਕਸ਼ਨ ਲੱਗ ਗਏ ਹੈ, ਤੁਸੀਂ ਤਾਂ ਦੋਨੋਂ ਇੰਜੈਕਸ਼ਨ ਲਾ ਲਿਆ। ਹੁਣ ਤਾਂ ਘਰੋਂ ਨਿਕਲ ਕੇ ਆਪਣੇ ਦਫ਼ਤਰ ਬੈਠੋ, ਮਿੰਟ ਦੀ ਡਿਸਟ੍ਰਿਕਟ ਵਾਈਜ਼ ਵਿਲੇਜ ਵਾਈਜ਼ ਮੋਨੀਟਰ ਕਰੋ ਅੱਜ ਪੰਜਾਬ 'ਚ। ਬਾਕੀ ਸਾਰਾ ਕੰਮ ਆਪਾਂ ਪਾਸੇ ਕਰ ਸਕਦੇ ਹਾਂ, ਛੱਡ ਸਕਦੇ ਹਾਂ ਸਾਈਡ 'ਤੇ, ਪਰ ਆਹ ਇੰਜੈਕਸ਼ਨ ਅਰੇਂਜ ਕਰਨਾ, ਕੋਵਿਡ ਦੇ ਪੇਸ਼ੈਂਟ ਵਾਸਤੇ ਆਕਸੀਜਨ ਅਰੇਂਜ ਕਰਨਾ, ਮੈਂ ਇਹਨਾਂ ਦੀ ਐਡ ਦੇਖ ਰਿਹਾ, ਰੋਜ਼ ਐਡ ਆਉਂਦੀ ਹੈ ਕਿ ਇੰਨੇ ਕਮਰੇ ਸਾਡੇ, ਇੰਨੇ ਵੈਂਟੀਲੇਟਰ ਸਾਡੇ ਹਲੇ ਖਾਲੀ ਹੈ, ਲਿਖਦੇ ਨੇ ਉਹ ਖਾਲੀ ਹੈ। ਪਰ ਮੈਂ ਉੱਥੇ ਪਤਾ ਕੀਤਾ, ਚਲਾਉਣ ਵਾਲਾ ਕੋਈ ਨਹੀਂ, ਕਿਉਂ ਖਾਲੀ ਹੈ? ਤੁਸੀਂ ਦੱਸੋ, ਤੁਸੀਂ ਡੇਲੀ ਤੁਹਾਡੇ ਕੋਲ ਅਖਬਾਰ ਰਾਹੀਂ, TV ਰਾਹੀਂ, ਹਰ ਸਾਧਨ ਰਾਹੀਂ ਪਤਾ ਹੋਏ ਕਿ ਇਸ ਹੋਸਪਿਟਲ ਵਿੱਚ ਇੰਨੇ ਆਕਸੀਜਨ ਦੇ ਬੈੱਡ ਖਾਲੀ ਹੈ, ਜਿਹਨੂੰ ਲੋੜ ਹੈ ਇਸ ਹੋਸਪਿਟਲ 'ਚ ਇੱਥੇ ਇੰਨੇ ਪਹੁੰਚੋ। ਪੂਰੇ ਪੰਜਾਬ ਦੀ ਲਿਸਟ ਆਉਣੀ ਚਾਹੀਦੀ ਹੈ ਇੱਕ ਇੱਕ ਹੋਸਪਿਟਲ ਦੀ, ਜਿੱਥੇ, ਸੋ ਜਿਹੜੇ ਮਰੀਜ਼ ਆ ਜਿਹਨੂੰ ਐਮਰਜੈਂਸੀ, ਉਹਨੂੰ ਪਤਾ ਹੋਏ ਕਿ ਕਿੱਥੇ ਜਾ ਸਕਦਾ। ਕੰਟਰੋਲ ਰੂਮ ਬਣਨਾ ਚਾਹੀਦਾ, ਜਿੱਥੇ ਕੰਟਰੋਲ ਕਰੇ ਕਿ ਦੱਸੋ ਮੈਂ ਇੱਥੇ ਹਾਂ ਅਤੇ ਇੱਥੇ ਮੈਨੂੰ ਲੋੜ ਹੈ, ਪਰ ਇੱਥੇ ਕੋਈ ਚੀਜ਼ ਨਹੀਂ ਹੈ। ਮੈਂ ਉਹੀ ਕਹਿ ਰਿਹਾ, ਮੈਂ 10 ਦਿਨ ਪਹਿਲੇ ਵੀ ਮੁੱਖ ਮੰਤਰੀ ਨੂੰ ਅਪੀਲ ਕੀਤੀ ਸੀ, ਪਰ ਮੈਂ ਹੈਰਾਨ ਹਾਂ ਮੁੱਖ ਮੰਤਰੀ ਜੀ। ਮੁੱਖ ਮੰਤਰੀ ਜੀ, ਮੈਂ ਆਹੀ ਬੇਨਤੀ ਕਰਨਾ ਚਾਹੁੰਦਾ, ਜੇ ਅਸੀਂ ਕੋਈ ਤੁਹਾਨੂੰ ਅਪੀਲ ਕਰਦੇ ਹਾਂ ਇਹਦਾ ਮਤਲਬ ਨਹੀਂ ਤੁਸੀਂ ਸੋਚੋ ਕਿ ਸਿਆਸਤ ਕਰ ਰਹੇ, ਨਹੀਂ, ਹਾਲਾਤ ਇੰਨੀ ਮਾੜੀ ਹੈ, ਅਸੀਂ ਤਾਂ ਮਦਦ ਕਰਨਾ ਚਾਹੁੰਦੇ ਹਾਂ, ਕਿਉਂਕਿ ਅਸੀਂ ਪਿੰਡਾਂ 'ਚ ਹੈ, ਇੱਥੇ ਸ਼ਹਿਰਾਂ 'ਚ ਹੈ, ਮੈਨੂੰ ਪਤਾ ਕਿ ਮੁਸ਼ਕਿਲ ਕੀ ਆ ਰਹੀ ਹੈ। ਹਾਲਾਤ ਇੰਨੀ ਹੈ, ਕਈ ਪਰਿਵਾਰ ਇਲਾਜ ਕਰਨ ਤੋਂ ਪੈਸੇ ਦੀ ਇੰਨੀ ਪ੍ਰਾਈਵੇਟ ਹਸਪਤਾਲਾਂ 'ਚ ਲੁੱਟ ਸ਼ੁਰੂ ਹੋ ਗਈ ਹੈ। ਹੁਣ ਬਠਿੰਡੇ ਹੀ ਤੁਹਾਨੂੰ ਇਗਜ਼ਾਮਪਲ ਦਿੰਦਾ, ਕੱਲ੍ਹ 3 ਮੌਤਾਂ ਇੱਕ ਪ੍ਰਾਈਵੇਟ ਹੋਸਪਿਟਲ 'ਚ ਹੋਈਆਂ, ਉਹ ਵਿਚਾਰਿਆਂ ਨੇ ਮਤਲਬ 6 ਲੱਖ ਰੁਪਈਆ ਦੇ ਚੁੱਕੇ ਸੀ, ਅਤੇ ਹਸਪਤਾਲ ਵਾਲੇ ਕਹਿ ਰਹੇ ਆ ਕਿ ਬੋਡੀ ਤਿੰਨਾਂ ਦੀ ਲਿਜਾਉਣ ਵਾਸਤੇ 4 ਲੱਖ ਹੋਰ ਦਿਓ। 3 ਮੌਤਾਂ ਵੀ ਹੋ ਗਈਆਂ, ਜਾਰੇ 6 ਲੱਖ ਵੀ ਦੇ ਚੁੱਕੇ ਹੈ, ਕੀ ਜ਼ਿੰਮੇਵਾਰੀ ਸਰਕਾਰ ਦੀ ਨਹੀਂ? ਮੈਂ ਤੁਹਾਨੂੰ ਅਪੀਲ ਕੀਤੀ ਸੀ ਕਿ ਤੁਸੀਂ ਰੇਟ ਫਿਕਸ ਕਰ ਦਿਓ, ਇੰਨਾ ਇੰਨਾ ਰੁਪਈਏ, 10,000 ਜਾਂ 5,000 ਰੁਪਇਆ ਇੱਕ ਦਿਨ ਦਾ। ਮੈਂ ਤਾਂ ਹੋਰ ਵੱਡੀ ਕਰਦਾ ਕਰਦਾ, ਆਹ ਨੈਚੁਰਲ ਕਲਾਈਮੇਟੀ ਹੈ, ਸਾਰਾ ਪ੍ਰਾਈਵੇਟ ਹਸਪਤਾਲ ਦਾ ਖਰਚਾ, ਹਰ ਪੇਸ਼ੈਂਟ ਦਾ ਖਰਚਾ ਪੰਜਾਬ ਸਰਕਾਰ ਨੂੰ ਚੱਕਣਾ ਚਾਹੀਦਾ ਹੈ। ਐਲਾਨ ਕਰੋ ਮੁੱਖ ਮੰਤਰੀ ਜੀ ਕਿ 7,000 ਰੁਪਇਆ ਇੱਕ ਦਿਨ ਦਾ। ਮੈਂ ਤਾਂ ਹੋਰ ਵੱਡੀ ਕਰਦਾ ਕਰਦਾ, ਆਹ ਨੈਚੁਰਲ ਕਲਾਈਮੇਟੀ ਹੈ, ਸਾਰਾ ਪ੍ਰਾਈਵੇਟ ਹਸਪਤਾਲ ਦਾ ਖਰਚਾ, ਹਰ ਪੇਸ਼ੈਂਟ ਦਾ ਖਰਚਾ ਪੰਜਾਬ ਸਰਕਾਰ ਨੂੰ ਚੱਕਣਾ ਚਾਹੀਦਾ ਹੈ। ਐਲਾਨ ਕਰੋ ਮੁੱਖ ਮੰਤਰੀ ਜੀ ਕਿ ਸਾਰਾ ਖਰਚਾ, ਜੇ ਤੁਸੀਂ ਐਲਾਨ ਕਰ ਦੋਗੇ ਕਈ ਜਾਨਾਂ ਵੱਧ ਜਾਣਗੀਆਂ, ਕਿਉਂਕਿ ਜਿਹੜੇ ਲੋਕ ਗਰੀਬ ਪ੍ਰਾਈਵੇਟ ਹਸਪਤਾਲ 'ਚ ਨਹੀਂ ਜਾ ਸਕਦੇ, ਉਹ ਘੱਟ ਤੋਂ ਘੱਟ ਉੱਥੇ ਜਾ ਕੇ ਇਲਾਜ ਤਾਂ ਕਰਾ ਦੇਣਗੇ। ਜਿਹੜੇ ਪ੍ਰਾਈਵੇਟ ਹਸਪਤਾਲ, ਕਈ ਪ੍ਰਾਈਵੇਟ ਹਸਪਤਾਲਾਂ ਕੋਲ ਬੈੱਡ ਖਾਲੀ ਪਏ ਹੈ, ਪਰ ਉਹ ਚਾਹੁੰਦੇ ਆ ਕਿ ਗਾਹਕ ਇਹ ਜਾ ਹੈ ਜਿਹੜੇ ਉਹਨੂੰ 2 ਲੱਖ 3 ਲੱਖ ਦੇ ਦੇ। ਜੇ ਤੁਸੀਂ ਜ਼ਿੰਮੇਵਾਰੀ ਚੱਕ ਲਓ ਪੰਜਾਬ ਸਰਕਾਰ, ਤਾਂ ਉਹ ਵਿਚਾਰੇ ਗਰੀਬ ਉੱਥੇ ਜਾ ਕੇ ਇਲਾਜ ਕਰਾ ਕੇ ਜਾਨਾਂ ਬਚਾ ਸਕਦੇ ਆ। ਇਸ ਕਰਕੇ ਆਹ ਜਿਹੜਾ ਪ੍ਰਾਈਵੇਟ ਹਸਪਤਾਲ ਦੀ ਲੁੱਟ ਹੈ, ਦਵਾਈਆਂ ਦੀ ਲੁੱਟ ਹੈ, ਇਹ ਸਾਰਾ ਕੰਟਰੋਲ ਬਾਰ ਬਾਰ ਮੈਂ ਕਿਹਦਾ ਸ਼ੁਰੂ ਕਰੋ। ਉਹੀ ਕਾਰਨ ਆ ਨਹੀਂ, ਜੇ ਇੱਥੋਂ ਦੀ ਪੰਜਾਬ ਸਰਕਾਰ ਮੁਫ਼ਤ ਕਰਦੇ ਅਤੇ ਆਪਣੇ ਗਰੀਬ ਇੱਥੇ ਲੈ ਜਾਣ, ਹੁਣ ਕੀ ਹੋ ਰਿਹਾ, ਆਹ ਜੇ ਪ੍ਰਾਈਵੇਟ ਹੋਸਪਿਟਲ ਦੇਖਦੇ ਆ ਕਿ ਬਾਹਰੋਂ ਕੋਈ ਆ ਜਾਵੇ ਸਿਰਫ ਪੈਸਾ ਦੇਣ ਵਾਸਤੇ। ਮੈਂ ਇੱਕ ਹੋਰ ਬੇਨਤੀ ਕਰਦਾ,
मैं श्रोमणी अकाली दल दे सारे हलका चार ते एमएलए लीडर नूं बेनती करदा हां, मैं बेनती कीती भी है कि लंगर सेवा जिहड़े बेचारे गरीब परिवार जिन्हां दे परिवार ते परिवार ही कोविड च फस गए है, घरे रोटी नहीं पकती, तो उत्थे तुसीं लंगर सेवा शुरू करो। मैनूं बड़ी खुशी है 44 हलकियां च आज मेरी बेनती मन के आ काम शुरू हो गया। सरूप सिंगला जी ने बठिंडे शुरू किया है, तो मैं बड़ी खुशी है 500 पैकेट रोज़ दे बठिंडे दे रहे हैं, परिवारों को दे रहे हैं। मैं बाकी भी जोड़े रह गए 60-65 हल्के उन्होंने भी बेनती करना है कि इस औखी घड़ी आप मदद पर आना चाहिए। कई साढ़े हल्के मैं एक कहना चाहना, मैं आज सारी पंजाबियों समय एक वचन करना चाहना, जे परमात्मा मेहर करे परमात्मा सानू मौका दे पंजाबी सानू, सब तो मेरा नंबर वन मिशन होगा जेडे पिंड पिंड के सरकारी जिन्हें हस्पताल है उन्हें टॉप क्लास बनाना, कोई औखा काम नहीं है। आ एक बहुत वड़ी कमी रह गई, हुण आपां नूं पता लग्या है कमी की किन्नी किन्ना वड्डा नुकसान अपने पंजाबी नूं होना है। साडा सारा कुछ ही लगेगा, सारा पैसा किया छड़ के इन्हां नूं टॉप लैवल ते बनाया जाए, प्राइवेट तो भी बैटर बना सकते हैं, कोई औखा नहीं है। एम्स सरकारी है, टॉप द है, ऐ जे आपां हर डिस्ट्रिक्ट सिविल हॉस्पिटल टॉप लेवल से बना सकते हैं। सो मेरी आप प्रायोरिटी रहे मैं वही कहना चाहना है, मैं कांग्रेस लीडरशिप में बेनती करता, आ समा लड़ा नहीं, कुर्सी की लड़ाई नहीं, ऑक्सीजन की लड़ाई लड़ो, हॉस्पिटल की बेड की लड़ाई लड़ो, दवाइया दवा की लड़ाई लड़ो, आ सारे कुर्सी की लड़ाई तो लगी है, इन्हों के पैरों थलों जमीन खिसक गई है। थोनू सारे पता होंगे एक कहावत है, जदों जहाज डुबदा है सारे चूहे छाल मारन लग जाते हैं। मैं यही कहना चाहना है कि आ समा कैप्टन साहब नू सरकार चलाउण ते लगना चाहिए। कैप्टन साहब तुसी अपनी लड़ाई बंद करो, आ जिहड़ा तुसी किसी नू धमकी देनी है, किसी नू कुछ करना है, किसी नू अंदर करना है, सारी एनर्जी अज पंजाब सरकार सारी एनर्जी अपनी कुर्सी बचाउण ते लगी है। जिहड़ा काम पंजाब सरकार नू जाना बचाउण ते लाउणा चाहिए है। मैं स्ट्रोंगली कंडेम करदा, निंदा करदा कैप्टन साहब की जिहड़ी जिहड़ी सोच है अज कि जी कुर्सी बचाउण वास्ते सारा कुछ दाता पंजाब सरकार दा लाता, ये तो माड़ी गल की हो सकती है। कितने मैं तो उही कह रहा सी, पुराना इन्हों का संबंध जिहड़ियां चीज़ां ज़्यादा लुकदियां नहीं होंदियां, सच्चाई सच्चाई होंदी है। आई उत्थे वोट मंगन भी गए, आप उत्थे जिहड़ा गया से हुण उत्थे गया, इस करके सर थोड़ा इधर सारे लिखा के